ਦੁਨੀਆਂ ਦੇ ਵਿੱਚ ਬਹੁਤ ਸਾਰੇ ਸ਼ਾਇਰਾਂ ਕਵਿਤਾ ਨੂੰ ਆਪਣੀ ਸ਼ਰਧਾ ਪੇਸ਼ ਕੀਤੀ ਹੈ ਔਰ ਕਵਿਤਾ ਵੈਸੇ ਵੀ ਉਹ ਚੀਜ਼ ਹੈ ਜਿਹਨੂੰ ਜਿੰਨਾ ਵੀ ਨਮਨ ਕੀਤਾ ਜਾਏ ਓਨਾ ਹੀ ਥੋੜ੍ਹਾ ਹੈ। ਕਵਿਤਾ ਬਾਰੇ ਸ਼ਾਇਰਾਂ ਨੇ ਬਹੁਤ ਬਹੁਤ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨੇ, ਵਡਿਆਈ ਕੀਤੀ ਆ, ਪ੍ਰਸ਼ੰਸਾ ਕੀਤੀ ਹੈ, ਸ਼ਰਧਾ ਦਿੱਤੀ ਹੈ। ਮੈਂ ਕਵਿਤਾ ਨੂੰ ਹੁਣ ਤੱਕ ਕਿਸ ਤਰ੍ਹਾਂ ਸਮਝਿਆ ਇਸ ਗੱਲ ਨੂੰ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦਾ ਇੱਕ ਗੀਤ ਰਾਹੀਂ। ਗੀਤ ਦੇ ਬੋਲ ਇਸ ਤਰ੍ਹਾਂ ਨੇ ਕਿ ਮੈਂ ਨੀਲ ਰੰਗ ਮੁਰਗਾਈ, ਕਵਿਤਾ ਤੇਰੇ ਸਰਵਰ ਦੇ ਵਿੱਚ ਸੁਪਨਾ ਨਾ ਮਣਿਆ। ਮੈਂ ਨੀਲ ਰੰਗ ਮੁਰਗਾਈ, ਕਵਿਤਾ ਤੇਰੇ ਸਰਵਰ ਦੇ ਵਿੱਚ ਨੀਲ ਰੰਗ ਮੁਰਗਾਈ, ਕਵਿਤਾ ਤੇਰੇ ਸਰਵਰ ਦੇ ਵਿੱਚ ਸੁਪਨਾ ਨਾ ਬਣ ਆਈ। ਹੁਣੇ ਤੂੰ ਗਹਿਰ ਗੰਭੀਰੀ, ਹੁਣੇ ਤੂੰ ਤਰਵਰ ਤਰਵਰ, ਹੁਣੇ ਤੂੰ ਕੱਜਣ ਸੋਜ ਭਵੰਤੀ, ਹੁਣੇ ਪਈ ਨਿਰਵਸਤਰ, ਕਵਿਤਾ ਤੇਰੀ ਇਸ ਲੀਲਾ ਮੈਂ ਕਾਮਨ ਪਰਮਾਈ, ਕਵਿਤਾ ਤੇਰੇ ਸਰਵਰ ਦੇ ਵਿੱਚ ਸੁਪਨਾ ਨਾ ਮਲਿਆਈ। ਇੱਕ ਮੇਰਾ ਕਾਨ ਬੰਸਰੀ ਵਾਲਾ ਅੰਤਰ ਤਾਨ ਸੁਹਾਈ, ਇੱਕ ਮੇਰਾ ਬਿਸਮਿਲਾ ਜੋਗੀ ਸੁਰ ਦੀ ਸੁਰਤੀ ਪਾਈ, ਇੱਕ ਮੇਰਾ ਕਾਨ ਬੰਸਰੀ ਵਾਲਾ ਅੰਤਰ ਤਾਨ ਸੁਹਾਈ, ਇੱਕ ਮੇਰਾ ਬਸਮਿਲਾ ਜੋਗੀ ਸੁਰ ਦੀ ਸੁਰਤੀ ਪਾਈ। ਉਸ ਪਾਰ ਇੱਕ ਤਾਰਾ ਬੋਲੇ, ਇਹ
ਇਸ ਪਰ ਸ਼ਹਿਨਾਈ ਕਵਿਤਾ ਤੇ ਸਰਵਰ ਦੇ ਵਿੱਚ ਸੁਪਨਾ ਨਾ ਬਣਾਈ ਆਦ ਸ਼ਬਦ ਮੇਰਾ ਮਨ ਫਰਮਾਇਆ ਮਤ ਸ਼ਬਦ ਮੇਰੀ ਕਾਇਆ ਆਦ ਸ਼ਬਦ ਮੇਰਾ ਮਨ ਫਰਮਾਇਆ ਮਤ ਸ਼ਬਦ ਮੇਰੀ ਕਾਇਆ ਆਦ ਸ਼ਬਦ ਮੇਰੀ ਵੇਦਨ ਜਾਗੀ ਮਤ ਸ਼ਬਦ ਮੇਰੀ ਕਰੁਣਾ ਅੰਤ ਸ਼ਬਦ ਮੇਰੀ ਹੋਸ਼ ਗਵਾਚੀ ਵਰਤ ਨਾ ਥੱਲਿਆ ਜਾਈ ਕਵਿਤਾ ਤੇਰੇ ਸਰਵਰ ਦੇ ਵਿੱਚ ਸੁਪਨਾ ਨਾ ਆਈ ਲੈ ਮੇਰੇ ਚੰਦਨ ਮੋਤੀ ਸੁਰ ਰਸ ਨਾ ਸਮਝਾ ਦੇ ਲੈ ਮੇਰੇ ਚੰਦਨ ਮੋਤੀ ਸੁਰ ਰਸ ਨਾ ਸਮਝਾ ਦੇ ਲੈ ਮੇਰਾ ਸਭ ਜਗ ਸਭ ਜਸ ਰੂਪ ਰਮਦ ਮਨ ਪਾ ਦੇ ਅਣੀਏ ਤੇਰੇ ਸੋਚ ਬਰੂਹੀ ਮਨ ਤਾਂ ਮੰਗਣ ਆਈ ਕਵਿਤਾ ਤੇਰੇ ਸਰਵਰ ਦੇ ਵਿੱਚ ਸੁਪਨਾ ਨੀ ਸਕੀਏ ਕੁਛ ਨੀ ਸਕੀਏ ਰੂਪ ਦੇਹੀ ਦਾਰਿਸ਼ਤਾ ਉਠ ਨੀ ਸਕੀਏ ਕੁਛ ਨੀ ਸਕੀਏ ਰੂਪ ਦੇਹੀ ਦਾਰਿਸ਼ਤਾ ਕਮਲ ਸਵੇਰੇ ਧਰਤੀ ਸੌਂਦੀ ਕਦੋਂ ਸੀ ਅੰਬਰ ਸੁੱਤਾ ਮੈਂ ਕਾਉਲੇ ਕਰ ਸਕੀਏ ਬਿਰਥਾ ਉਮਰ ਗਵਾਈ ਕਵਿਤਾ ਸਰਵਰ ਦੇ ਵਿੱਚ ਸੁਪਨਾ ਨਾ ਬਣਾਈ ਰੂਪ ਰੰਗ ਮੁਸਕਾਈ ਮੈਂ ਨੀਰ ਰੰਗ ਮੁਰਗਾਈ ਕਵਿਤਾ ਤੇ ਸਰਵਰ ਦੇ
ਔਰ ਅੰਤ ਮੈਂ ਇੱਕ ਮੈਨੂੰ ਰੰਗਲੀ ਚੁਨਰੀ ਲੈ ਦੇ, ਇੱਕ ਲੈ ਦੇ ਇੱਕ ਤਾਰਾ, ਇੱਕ ਮੈਨੂੰ ਰੰਗਲੀ ਚੁਨਰੀ ਲੈ ਦੇ, ਇੱਕ ਲੈ ਦੇ ਇੱਕ ਤਾਰਾ, ਪੈਰਾਂ ਦੇ ਵਿੱਚ ਤੁਰਨਾ ਬਨ ਦੇ, ਨੈਣੀ ਰੱਖ ਦੇ ਤਾਰਾ, ਇੱਕ ਮੈਨੂੰ ਰੰਗਲੀ ਚੁਨਰੀ ਲੈ ਦੇ, ਇੱਕ ਲੈ ਦੇ ਇੱਕ ਤਾਰਾ, ਪੈਰਾਂ ਦੇ ਵਿੱਚ ਤੁਰਨਾ ਬਨ ਦੇ, ਨੈਣੀ ਰੱਖ ਦੇ ਤਾਰਾ, ਦੇ ਦੇ ਮੇਰੀ ਲਗਨ ਗਵਾਤੀ, ਵਿਰਹੋ ਦੀ ਰੁੱਤ ਆਈ, ਸਵਿਤਾ ਤੇਰੇ ਸਰਵਰ ਦੇ ਵਿੱਚ ਸੁਪਨਾ ਨਾ ਆਈ, ਨੀਰ ਰੰਗ ਮੁਰਦਾਈ, ਸਵਿਤਾ ਤੇਰੇ ਸਰਵਰ ਦੇ ਵਿੱਚ ਸੁਪਨਾ